हाँ जी बच्चों, सब तो पहला तुहानू प्यार भरी सत श्री अकाल। पिछले लैक्चर दौरान आपने कुछ डाटाबेस के कंसैप्ट सीखे सी। डाटा की हुंदा जी, डाटाबेस किसनू कहने आपां, डीबीएमएस की है, ठीक है। आपां उन्हां दे बारे थोड़े उपर ओवरव्यू जान पहचान की सी, ठीक है। तो अज आपां गल करा करें डाटा स्टोरेज की, ठीक जी। डाटा स्टोरेज की चीज है कि आप जो डाटे दे लै रहे हैं डाटाबेस दे विच, वो किस किस्म का डाटा आप लै रहे हैं, किमें लै रहे हैं, कितने स्टोर कर रहे हैं, कि चीज़ नूं की कहिंदे ने अपन डाटाबेस दे विच, उस दे बारे आप इत्थे पढ़ांगे। रिलेशनल डाटाबेस मैनेजमेंट सिस्टम जिन्हों बोलते हैं आप आर डी बी एम एस, डाटा टेबलों के रूप में संगठित होंदा है। हुण तुहानू तेजी नाल याद आवेगा कि आपां की सीखिआ सी, कि चीज़ आपां नूं लोड़ है, कि हुंदा है डाटाबेस दे विच। पहला जी टेबल, टेबल तुहानू पता है कि डाटाबेस की की है, मुढ़ली लोड़ है। बगैर बिना टेबल तो तुहाडा की डाटाबेस नहीं बनता, क्योंकि इसे करके कहिंदे इक मुढ़ली लोड़ कहा जाता है डाटाबेस। एक टेबल डाटा एलीमेंट्स का सैट है, मतलब कि उस कीमत होंदिया ने जी, जो कि वर्टिकली कॉलम जिन्होंने बोलते हैं एट्रीब्यूट, जो कि अपने नाम नाल पहचाने जाते हैं। जिवें आप उपर लिख देने स्टूडेंट नेम, ठीक है, एड्रेस, ठीक है, तो होरीजेंटल रो की वरतों करके की ऑर्गेनाइज किया जाता है। आप रोज के बीच की है उन्होंने डाटा वन बाय वन की आप उपरले कॉलम देखते दे हुए, ठीक है, उन्होंने की कर रहे हैं ऑर्गनाइज करते, अपना डाटा कीमतों भरते हैं। इस दे कोल प्रभावित किए कोलमां की कई गिनती होंगी है, मतलब कि आप पहले डिफाइन करते हैं किन्ने कोलम्स चाहते हैं अपन, कि एक स्टूडेंट का टेबल बना रहे अपन, तो उस चीज़ रिक्वायरमेंट है, अपने वह नेम लैना बच्चे का, फोन नेम फोन नंबर लैना है, ईमेल एड्रेस लैना है, ठीक है, किस कोर्स के उन्हें की आई इनरोलमेंट करवाई हुई है अपनी, लैक दिस आप लें इन्होंने एट्रीब्यूट कोलम्स लैने। पर अणगिनित की है रो हो सकते हैं, अणगिनित मतलब कि उत्थे जी आप कोलम की हमेशा ही डिफाइन करने पैंदे ने अपन, रोज़ के आप जिन्ने मर्जी बच्चे का कि डाटा स्टोर कर सकते, ठीक है। मान लो तुहानू पता है रजिस्टर कुछ पार्टिकुलर की होंगे ने जी कोलम्स होंगे ने, एक हाजिरी रजिस्टर ला लो या कोई भी रजिस्टर लगा लो, तो उस जो बच्चे इनक्रीज ने अपने एनरोलमेंट की ज्यादा है, बच्चे की स्ट्रेंथ की ज्यादा है, तो आप नैक्सट पेज से की कर लैने उन्होंने लिख लेने जी, ठीक है। इस तरह जो होर ज्यादा ने अपना अगले पेज से, इस करके की है नंबर ऑफ की है रोज जिहड़ियां, ठीक है, होरिजेंटल होंगे ने वो कि अणगिनित हो सकते हैं। हरेक रो किसी खास कॉलम विच दिस रही कीमत द्वारा पहचानी जाती है, ठीक है, जो कि विलक्षण की इंडैक्स या की फील्ड के उत्ते जानी जाती है, जिवें तुहाडा रोल नंबर, ठीक है, स्टार्टिंग ते तुहाडा रोल नंबर आपां मैनशन करते हैं, दाखला नंबर मैनशन करते हैं जी, या रजिस्ट्रेशन नंबर तुहाडा मैनशन करते हैं, ज एक सीरीयल की आप सीरीयल ऑर्डर लगा दें, ठीक है, हर एक चीज़ को आप करते हैं मैनशन करते हैं, तो की एक जनीक की है इंडैक्स स्टार्टिंग, ठीक है। तो थोड़ा पता टेबल के एक कोलम्स भी होंगे ने, रोज होंदिया ने, ठीक है, इन्हों वक् वक् अपना डाटाबेस नाम दिते हुए ने, जिमें सब तो पहले जी कोलम्स या फील्ड्स, ठीक है। एक कोलम टेबल की हरेक रो ले एक खास सधारण किस्म की डाटा कीमत का सैट है। मान लो एक कोलम है जिस कि स्टूडेंट का नेम लिखा है, तो उस सारे स्टूडेंटा का की होगा जी नेम्स हो गए, ठीक है, जिस अनुसार रो की कंपोज की उस जिमें रो की है अगे वह डाटा की रखे सूचना रखी है, जिमें फर्स्ट नेम लै लाने, लास्ट नेम लै लाने, इस तरह आप रो फील्ड्स होंगे ने, ठीक है। रो नू आपां कोलम नू की बोलते हैं पता, एट्रीब्यूट भी बोलते हैं, तो एक डिग्री भी बोलिया जाता है, ठीक है, की बोलते आप जो आप डाटाबेस टेबल की डिग्री दसनी हो, नंबर ऑफ कोलम्स होंगे ने उन्होंने बोलते हैं भाई यदि इन्नी डिग्री है, जो पांच कोलम ने तो आप कहेंगे पांच डिग्री है यदि, ठीक है जी, इसमें एट्रीब्यूट भी कहा जाता है। रो या रिकॉर्ड या टपल, ठीक है, रो नू देखो तुसीं रिकॉर्ड भी दसता, टपल भी कहता, ठीक है, इन्हें एक कार्डिनिटी भी कहा जाता है, कार्डनैलिटी भी कहा जाता है, ठीक है, कार्डिनिटी भी कई थावां ते बोलते हैं, ठीक है। एक रो नू एक रिकॉर्ड या टपल भी कहा जाता है, जो टेबल विच एक सिंगल डाटा आइटम नू की करती है दर्शाती है,
ठीक है, मान लो थोड़ा नाम है, ठीक है, वो बारे सारी जानकारी अपना एक सीक्वेंस वाइज दे जाने नाल नाल अगे, ठीक है, सारी रोज़ विच उस बारे की पार्टिकुलर इनफॉर्मेशन होगी। आम शब्दों दे विच एक डाटाबेस टेबल की कल्पना रो अते कोलमा जां फील्ड की शमूलियत की तरह कर सकते हैं। टेबल विच हरेक रो एक संबंधित डाटा सैट नूं दर्शाउंदी है, ठीक है, संबंधित मतलब उस पार्टिकुलर बच्चे का, ठीक है, उस डाटा सैट नूं की दर्शाओगे उस दे विच, ठीक है। तुहानूं एग्जाम्पल देती जिवें तुहाडा हाजिर रजिस्टर हैगा, ठीक है, उस दे तुहानूं पता कि 30 डेज या 31 डेज की आपां अटेंडेंस लगाउंदे आ, तां सारे स्टार्टिंग तो की होंगे तुहाडा दाखला नंबर, रोल नंबर, बच्चे का नाम, पिता का नाम, उस तो बाद के डे बाय डे तुहाडी अटेंडेंस होंगी, तां तुहाडी एक संबंधित डाटा है उन्होंने की आई दर्शा रही है एक रो रो। तां टेबल विच हरेक रो उही स्ट्रक्चर होंगे, ठीक है। तां तुहानूं पता है जिहड़ा आपां डाटा स्टोर कर रहे हैं इस किस किस्म का डाटा जिहड़ा स्टोर कर रहे हैं आपां, ठीक है, वह भी कौन देखता जी आपां डाटा टाइप्स दे विच आपां पढ़ते हैं उन्होंने कि डाटा टाइप की वरतों यह पहचान करने लई कीती जांदी है कि असी किस किस्म का डाटा जिहड़ा डाटाबेस विच स्टोर करना जा रहे हैं, ठीक है। मान लो तुहाडा फोन नंबर है, इत्थे तुहानूं पता किहड़ी किस्म का डाटा होगा, इहदे च पता आपां नूं नंबर ही होणगे, आपां लैटर नहीं लिखते इस करके कि इत्थे नंबर हुंदे ने, तां इहदी डाटा टाइप की होगी जी मतलब नंबर, ठीक है, नमेरिक होगी। जे आपां गल करिए तुहाडा नाम है, नाम की होगा जी अल्फा बैटिक्स हुंदे ने तुहाडे नाम, ठीक है, लैटर्स हुंदे नेगे। जे आपां एड्रेस की गल करिए अल्फा नमेरिक, उस दे विच कई लैटर भी हुंदे ने, नंबर भी हो सकते हैं, ठीक है, वो कि एक अल्फा नमेरिक किस्म हो सकती है उस, ठीक है। ये तुहानूं कि मैंशन करनी पैंदी है आपां नाल कि कि किस्म का डाटा कि उस टेबल दे विच कि ये रोज़ दे विच कि ये स्टोर करना। आपां असीं किस किस्म का डाटा जिहड़ा स्टोर करन जा रहे हैं इस बारे देख लिया, ते जो डाटा उन्हां दे विच भरिया हुंदा है उसके आधार पर जिहड़े फील्ड्स ने अपने आप अलग अलग किस्मां दे विच की जांदे ने, हो जांदे ने, वंडे जांदे ने, ठीक है। जिवें तुहानूं कल दिखाया सी एम एस एक्सेस सॉफ्टवेयर दे विच सब तो पहला आई डी सी उत्थे लिखा सी आटो नंबर्स, ठीक है जी, अपने आप 1 2 3 जनरेट हो रहे सी। उस तो बाद सी जी तुहाडा नाम, ठीक है, उस दे टेक्स्ट लिखा आया सी क्योंकि तुहानूं पता हैगा अल्फाबैटिक्स नहीं किस्म जी। फोन नंबर दे विच तुसीं देखिया सी एक नंबर्स आया सी, ठीक है, तुहाडी डेट ऑफ बर्थ दे विच मिति अते समां आया सी, तां उत्थे आपां नूं पता लग जांदा कि इस दे विच इस किस्म दा डाटा स्टोर हो रहेगा, इस फील्ड दे विच इस किस्म दा डाटा स्टोर हो रहा है, तां आपां उहनां नूं की इही वख वख किस्मां दे विच की इह वंडिया होएगा। पहला जी तुहाडा नमेरिक किस्म आई, ठीक है, दूसरा है अल्फा नमेरिक किस्म, तीसरा है बाइनरी किस्म आई, फोर्थ वन है जी मिति अते समा जिहनूं डेट अते टाइम बोलदे ने आपां, ते पंजवां जी दूजी वेरीएबल किस्म है, कोई होर वेरीएबल अदर वेरीएबल्स के टाइप्स ने। पहला आपां गल करांगे जी नमेरिक किस्म दी, ठीक है जी। नमेरिक डाटा टाइप की जिहड़ी वरतों है जी डाटाबेस दे टेबल लई फील्ड लई जिहड़ी वरती कीमत नूं की करदे जी प्रभावित करने आपां की इहदी वरतों करदे आं। नमेरिक डाटा टाइप की जिहड़ी वरतों आ पत्र डाटाबेस दे विच मोबाइल नंबर होया तुहाडा, रोल नंबर होया तुहानूं पता है, स्कूल च दाखले दा साल होया, सही जां गलत स्टेटमेंट जैस आपां 0 ते 1 पा दिंदे आ, ठीक है, जां कुछ होर स्टैटिस्टिकल जिहड़ी किस्मां ने कीमतां ने जां, ठीक है, जां कुछ आपां होर वैल्यू सैट करनियां ने, उस जानकारी नूं की करन लई करदे आपां जी स्टोर करन लई की है इस नमेरिक किस्मां दी की है वरतों कर। वख वख किस्मां ने नमेरिक दे विच उह आपां इक रेंज दित्ती हुंदी है कि किन्नी उहदी वैल्यू है, ठीक है, किन्नी आपां जिहड़ी उहदी कीमत सैट करनी हैगी उस दे अकॉर्डिंग आपां की करदे इहदे च जिहड़ी आपां किस्म है नमेरिक दी उह लैंदे। मान लो तुहाडे कोल इक डब्बा गा बॉक्स हैगा पता उहदे विच तुहानूं पता कि इही चीज़ पैंदी हैगी, कोई जार ला लो चाहे बॉक्स ला लो, जिवें आपां नूं लोड़ हुंदी आपां उस अनुसार उहनूं की वड्डा ले जांदे, ठीक है। तुहाडे कोल इक वेरीएबल हैगा, मान लो कोई चीज़ पाउणी है तुसीं, जे थोड़ी चीज़ है तां तुसीं छोटा डब्बा लैंदे हो, जे वड्डी चीज़ है उस दे विच कि थोड़ा बॉक्स वड्डा लैंदे हो, ठीक है। तां इसे तरह ही इत्थे है डाटाबेस दे विच जिस तरह की आपां नूं की नीड हैगी डाटा स्टोर करन दी, ठीक है, उस अकॉर्डिंग आपां वेरीएबल्स लैंदे हां, ठीक है। जिहड़ी किस्म है आपां नमेरिक किस्म जां कोई भी अपनी अल्फा नमेरिक है, ठीक है, उस अकॉर्डिंग आपां देख के ही उहनूं की करदे हां प्रभावित करदे। तां सब तो पहलां तुहाडा जी बूलियन,
ਬੂਲੀਅਨ ਦੀ ਡਾਟਾ ਟਾਈਪ ਕਹਿੰਦੇ ਪੁੱਤਰ ਜੈਸ ਜਾਂ ਨੋ, ਠੀਕ ਹੈ, ਜਿਵੇਂ ਤੁਹਾਡੇ ਮੋਬਾਈਲ ਦੇ ਵਿੱਚ ਹੁੰਦਾ ਜੀ ਅਨੇਬਲ ਜਾਂ ਡਿਸੇਬਲ, ਇਹ ਕੰਮ ਕਰਨਾ ਜਾਂ ਨਹੀਂ ਕਰਨਾ। ਜਾਂ ਤੁਹਾਨੂੰ ਆਂਸਰ ਪੁੱਛਦੇ ਆ ਰਿਸਪੋਂਸ ਜੈਸ ਔਰ ਨੋ, ਠੀਕ ਹੈ, ਜਿਹਦੀ ਵੈਲਿਊ ਹੋਊਗੀ ਜੀਰੋ ਜਾਂ ਵਨ, ਜਾਂ ਟਰੂ ਹੋਊਗੀ ਜਾਂ ਫਾਲਸ ਹੋਊਗੀ। ਠੀਕ ਹੈ, ਇਹਨਾਂ ਸਾਰਿਆਂ ਦਾ ਮਤਲਬ ਤੁਸੀਂ ਦੇਖੋ ਉਹੀ ਚੀਜ਼ ਨਿਕਲਿਆ, ਇੱਕ ਤਾਂ ਜੀਰੋ ਨਿਕਲੂ ਇੱਕ ਤਾਂ ਵਨ। ਠੀਕ ਹੈ, ਜਿਵੇਂ ਆਪਾਂ ਸਵਿੱਚ ਔਨ ਆਫ ਕਰਦੇ ਹਾਂ, ਠੀਕ ਹੈ, ਤਾਂ ਇਹ ਉੱਥੇ ਯੂਜ ਹੁੰਦੀ ਹੈ ਜਿੱਥੇ ਆਪਾਂ ਕੋਈ ਇਕੱਲਾ ਕੁਸਚਨ ਜੈਸ ਔਰ ਅਤੇ ਨੋ ਦੇ ਵਿੱਚ ਪੁੱਛਣਾ ਹੋਵੇ, ਹਾਂ ਜਾਂ ਨਹੀਂ ਦੇ ਵਿੱਚ ਪੁੱਛਣਾ ਹੋਵੇ, ਉੱਥੇ ਆਪਾਂ ਬੂਲੀਅਨ ਜਿਹੜੀ ਡਾਟਾ ਟਾਈਪ ਹੈ ਪੁੱਤਰ ਯੂਜ ਕਰਦੇ ਹਾਂ। ਦੂਸਰੀ ਹੈ ਟਿੰਨੀ ਇੰਟ, ਟਿੰਨੀ ਦਾ ਮਤਲਬ ਤੁਸੀਂ ਜਾਂਦੇ ਬਹੁਤ ਹੀ ਛੋਟਾ ਬਰੀਕ, ਜਿਵੇਂ ਤੁਹਾਡੇ ਟਿੰਨੀ ਫੋਨਟਸ ਹੁੰਦੇ ਨੇ ਮੋਬਾਈਲ ਦੇ ਵਿੱਚ ਲਿਖਣ ਦਾ, ਆਪਾਂ ਸੈੱਟ ਕਰਨਾ ਫੋਨਟ ਸਾਈਜ਼ ਟਿੰਨੀ ਲਿਖਿਆ ਉੱਥੇ, ਠੀਕ ਹੈ। ਟਿੰਨੀ ਇੰਟ ਦਾ ਮਤਲਬ ਟਿੰਨੀ ਅੰਟੀਜਰ, ਜਿਸ ਦੇ ਵਿੱਚ ਜਿਹੜੀ ਰੇਂਜ ਹੋਊਗੀ ਆਪਾਂ ਡਾਟਾ ਸਟੋਰ ਕਰਨ ਦੀ ਉਹ ਜੀਰੋ ਤੋਂ ਲੈ ਕੇ 255 ਤੱਕ। ਮੰਨ ਲਓ ਆਪਾਂ ਨੇ ਡਾਟਾਬੇਸ ਦੇ ਵਿੱਚ ਸਟੋਰ ਕਰਨਾ ਜੀ 256, ਉੱਥੇ ਐਰਰ ਦੇਊਗਾ, ਠੀਕ ਹੈ ਜੀ। ਜੇ ਇਸੇ ਤਰ੍ਹਾਂ ਆਪਾਂ ਮਾਈਨਸ ਦੇ ਵਿੱਚ ਕਰਾਂਗੇ ਤਾਂ ਵੀ ਐਰਰ ਦੇ, ਜੇ ਆਪਾਂ 128 ਕਰਾਂਗੇ ਇਹ ਆਪਣੇ ਲਈ ਸਹੀ ਹੈ ਉੱਥੇ, ਤਾਂ ਆਪਾਂ ਇਹਦੇ 'ਚ ਈਜ਼ਲੀ ਸਟੋਰ ਹੋ ਸਕਦਾ। ਜੇ ਆਪਾਂ ਇਸ ਤੋਂ ਵੱਧ ਲਵਾਂਗੇ ਰੇਂਜ, ਠੀਕ ਹੈ ਜੀ, ਤਾਂ ਉੱਥੇ ਤੁਹਾਨੂੰ ਕੀ ਐਰਰ ਦੇਊਗਾ, ਉਹ ਡਾਟਾ ਕੀ ਸਟੋਰ ਨਹੀਂ ਹੋਣਾ, ਕਿਉਂਕਿ ਤੁਹਾਨੂੰ ਪਤਾ ਹੈਗਾ ਜੇ ਆਪਣੇ ਕੋਲ ਬੋਕਸ ਛੋਟਾ ਹੈ ਜੀ, ਆਪਾਂ ਚੀਜ਼ ਕੀ ਆ ਉਸਦੇ ਵਿੱਚ ਜਿਹੜੀ ਪਾਉਣ ਵਾਲੀ ਚੀਜ਼ ਹੈ ਜਿਹੜਾ ਕੁਝ ਵੀ ਆਪਾਂ ਰੱਖ ਰਹੇ ਹਾਂਗੇ ਉਹ ਥੋੜ੍ਹਾ ਜਿਹਾ ਵੱਡਾ ਹੈ ਉਸ ਤੋਂ, ਤਾਂ ਉਹ ਕੀ ਨਹੀਂ ਤੁਹਾਨੂੰ ਪਤਾ ਸਹੀ ਆ ਰਿਹਾ, ਤਾਂ ਆਪਾਂ ਫਿਰ ਥੋੜ੍ਹਾ ਜਿਹਾ ਕੀ ਕਰਦੇ ਜੀ, ਤੁਹਾਨੂੰ ਪਤਾ ਹੈਗਾ ਜਿੰਨਾ ਆਪਾਂ ਧੱਕਾ ਕਰਦੇ ਹਾਂ ਕਹਿ ਦਿੰਦੇ ਹਾਂ ਉਹਨਾਂ ਕੀ ਹੁੰਦਾ ਜੀ, ਉਹ ਡੱਬਾ ਕੇ ਟੁੱਟ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਜੀ ਸਮੋਲ ਇੰਟ, ਠੀਕ ਹੈ, ਟਿੰਨੀ ਤੋਂ ਬਾਅਦ ਕੀ ਸਮੋਲ ਇੰਟ ਆ ਗਿਆ, ਇਸਦੀ ਰੇਂਜ ਕੀ ਹੈ ਜੀ, ਦੇਖੋ ਪੁੱਤ 16 ਬਿੱਟ ਹੈ, ਇਹਦਾ ਮਤਲਬ ਹੁੰਦਾ ਜੀ 0 ਤੋਂ ਲੈ ਕੇ 15 ਤੱਕ ਲਿਖਿਆ ਨਾ, ਤਾਂ ਇਹਦਾ ਮਤਲਬ ਕੀ 16 ਬਿੱਟ, 2 ਦੀ ਪਾਵਰ ਕੀ ਆਪਾਂ 16 ਨਾਲ ਡਿਫਾਈਨ ਕਰਦੇ, ਠੀਕ ਹੈ ਜੀ। ਤਾਂ ਇਹਦਾ ਮਤਲਬ ਕਿ ਦੇਖੋ ਜਿਹੜੀ ਵੱਧ ਤੋਂ ਵੱਧ ਵੈਲਿਊ ਕੀ ਹੈ ਜੀ, ਤੁਹਾਡੀ ਮੈਕਸੀਮਮ ਵੈਲਿਊ ਕੀ ਹੈ ਜੀ, 32,767, ਘੱਟ ਤੋਂ ਘੱਟ ਕਿੰਨੀ ਹੈ ਜੀ, -32,768, 2 ਦੀ ਪਾਵਰ 15 ਤੋਂ ਲੈ ਕੇ ਜੀ 2 ਦੀ ਪਾਵਰ 15 -1 ਤੱਕ, ਠੀਕ ਹੈ ਜੀ। ਠੀਕ ਹੈ, ਜੇ ਇੰਨੀ ਹੀ ਕੀ ਹੈ ਆਪਾਂ ਵੈਲਿਊ ਉਹਦੇ ਵਿੱਚ ਕੀ ਹੈ ਜੀ, ਕੀਮਤ ਕੀ ਹੈ ਜੀ, ਰੱਖ ਸਕਦੇ। ਉਸ ਤੋਂ ਬਾਅਦ ਆ ਗਈ ਇੰਟ, ਹਮੇਸ਼ਾ ਆਪਾਂ ਜਿਹੜੀ ਵੈਲਿਊ ਹੈ ਇਹਦੀ ਪਾਵਰ ਨਾਲ ਹੀ ਡਿਫਾਈਨ ਕਰਦੇ ਹਾਂ, 2 ਦੀ ਪਾਵਰ ਜਿਵੇਂ ਐਨ ਹੁੰਦਾ ਗਾ, ਤਾਂ ਜਿੰਨੀ ਜਿਵੇਂ ਆਪਾਂ ਵਧੀ ਜਾਵਾਂਗੇ ਉਸਦੀ ਕੀ ਪਾਵਰ ਕੀ ਵਧੀ ਜਾਓ। ਅੰਟੀਜਰ ਦੇ ਵਿੱਚ ਦੇਖੋ ਤੁਸੀਂ 32 ਬਿੱਟ ਹੁੰਦਾ ਗਾ, ਇੱਥੇ 16 ਬਿੱਟ ਸੀ, ਇੱਥੇ 32 ਬਿੱਟ, ਠੀਕ ਹੈ। ਇਹ 31 ਤਾਂ ਲਿਖਿਆ ਪਤਾ, 0 ਤੋਂ ਲੈ ਕੇ ਆਪਾਂ 31 ਤੱਕ ਮੈਨਸ਼ਨ ਕਰ ਦਿੰਦੇ ਹਾਂਗੇ, ਠੀਕ ਹੈ, ਤਾਂ ਇਸ ਕਰਕੇ ਕੀ ਇਹ 31 ਲਿਖਿਆ, ਠੀਕ ਹੈ। 31 ਲਿਖਿਆ ਹੈ, ਵੈਸੇ ਕਿੰਨੇ ਬਿੱਟ ਸਟੋਰ ਹੁੰਦਾ ਇਹ 'ਚ ਡਾਟਾ ਜੀ, 32 ਬਿੱਟ। ਅੰਟੀਜਰ ਦੀ ਡਾਟਾ ਟਾਈਪ ਕੀ ਹੈ, ਅੰਟੀਜਰ, ਅੰਟੀਜਰ ਕੀ ਹੁੰਦਾ ਪਤਾ, ਇਕੱਲੀ ਜਿਹਦੇ 'ਚ ਨੰਬਰ ਹੋਣਾ, ਉਹਦੇ ਵਿੱਚ ਕੀ ਹੈ ਕੋਈ ਫਲੋਟਿੰਗ ਵੈਲਿਊ, ਮਤਲਬ ਕੀ ਹੈ ਦਸ਼ਮਲ ਵਾਲੀ ਵੈਲਿਊ ਕੀ ਹੈ ਸਟੋਰ ਨਹੀਂ ਹੋ ਸਕਦੀ। ਜੇ ਇਹਦੇ ਵਿੱਚ ਪੁੱਛਿਆ ਹੋਇਆ ਅੰਟੀਜਰ ਦਾ ਕਿੰਨਾ ਆਂਸਰ ਆਊਗਾ ਜੀ, ਤੁਹਾਡੇ ਕੋਲ 566 ਆਊਗਾ ਜੀ, 0.226 ਨਹੀਂ ਆਉਂਦਾ ਉੱਥੇ, ਠੀਕ ਹੈ। ਜੇ ਤੁਹਾਨੂੰ ਜੇ ਡਾਟਾ ਸਟੋਰ ਕੀਤਾ ਤੁਸੀਂ, ਠੀਕ ਹੈ, 566.226, ਤਾਂ ਉੱਥੇ ਤੁਹਾਨੂੰ ਜੇ ਅੰਟੀਜਰ ਕੀਤੀ ਹੋਈ ਹੈ ਤੁਸੀਂ ਡਾਟਾ ਸਟੋਰ ਜੀ, ਤਾਂ ਕੀ ਆਊਗਾ ਤੁਹਾਡੇ ਕੋਲ ਆਂਸਰ, ਕੀ ਆਊਗਾ ਜੀ, 5.66। ਜਿਹੜਾ 0.226 ਹੈ ਇਹ ਉੱਥੇ ਮੈਨਸ਼ਨ ਜਾਂ ਤੁਹਾਡੇ ਆਊਟਪੁੱਟ ਦੇ ਵਿੱਚ ਨਹੀਂ ਆਊਗਾ। ਇਹ ਕਦੋਂ ਆਊਗਾ, ਜਦੋਂ ਆਪਾਂ ਫਲੋਟ ਕੀਤੀ ਹੋਊਗੀ ਜਾਂ ਰੀਅਲ ਕੀਤੀ ਹੋਊ ਵੈਲਿਊ, ਉਹ ਅੱਗੇ ਤੁਹਾਨੂੰ ਦੱਸਦੇ ਹਾਂ ਕਿਹੜੀ ਟਾਈਪ ਹੈ, ਠੀਕ ਹੈ। ਬਿਗ ਅੰਟੀਜਰ ਆ ਗਈ, ਇਸ ਦੇ ਵਿੱਚ 64 ਬਿੱਟ ਦੇਖੋ, ਠੀਕ ਹੈ, ਇਸ ਦੇ ਵਿੱਚ ਹੋਰ ਵੈਲਿਊ ਕੀ ਰੇਂਜ ਕੀ ਬਹੁਤ ਵੱਡੀ ਹੋਊਗੀ, ਮੰਨ ਲਓ ਜਿਵੇਂ ਇੱਥੇ 32,768 ਸੀ, ਇੱਥੇ ਕਿੰਨੀ ਹੋ ਸਕਦੀ, ਕੁਛ ਵੀ ਹੋ ਸਕਦੀ ਹੈ, ਇੱਥੋਂ ਤੋਂ ਲੈ ਕੇ ਜਿਵੇਂ ਕੁਛ ਵੀ ਹੋ ਸਕਦੀ ਹੈ। ਤਾਂ ਮੈਂ ਤੁਹਾਨੂੰ ਵੈਸੀ ਗੱਲ ਕਹਿ ਰਿਹਾ ਹੈਗਾ, ਇਹ ਤੁਹਾਨੂੰ ਜਿਵੇਂ ਆਪਾਂ ਕੋਈ ਵੈਲਿਊ ਰੇਂਜ ਕੱਢ ਕੇ ਦੇਖ ਲਾਂਗੇ, 2 ਦੀ ਪਾਵਰ 32 ਨਾਲ ਗੁਣਾ ਕਰਕੇ ਜਿਹੜੀ ਆਨਸਰ ਆਊਗਾ, ਉਸ ਦੇ ਵਿੱਚ ਕੀ ਆਪਾਂ ਉਹ ਵੈਲਿਊ ਨੂੰ ਕੀ ਉੱਥੇ ਤੱਕ ਸੈੱਟ ਕਰ ਸਕਦੇ ਹਾਂ ਰੇਂਜ ਤੱਕ। ਨਮੈਰਿਕ ਦੇਖੋ ਤੁਹਾਡੀ ਮੈਕਸੀਮਮ ਪ੍ਰੋਸੀਜਨ ਇੰਨੇ ਤੱਕ ਆ ਸਕਦੇ, 2 ਦੀ ਪਾਵਰ 31 ਤੱਕ। ਡੈਸੀਮਲ ਤੁਹਾਨੂੰ ਦੱਸਤਾ ਜੀ ਕਿ ਜਿਹਦੇ ਵਿੱਚ ਫਲੋਟਿੰਗ ਵੈਲਿਊ ਡੈਸੀਮਲ ਆਪਾਂ ਬੋਲਦੇ ਹਾਂ, ਠੀਕ ਹੈ, ਪ੍ਰੋਸੀਜਨ ਕਹਿ ਦਿੰਦੇ, ਮੈਕਸੀਮਮ ਪ੍ਰੋਸੀਜਨ 2 ਦੀ ਪਾਵਰ 31 ਪਲੱਸ ਮਾਈਨਸ, ਠੀਕ ਹੈ। ਇਸ ਦੀ ਜਿਹੜੀ ਰੇਂਜ ਹੈ 2 ਦੀ ਪਾਵਰ ਕੀ ਹੈ ਮਾਈਨਸ ਜਿਹੜੇ ਹੈ 1074 ਤੋਂ ਲੈ ਕੇ 2 ਦੀ ਪਾਵਰ 2 -50 2 ਇੰਟੂ 2 1023, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਦੀ ਰੇਂਜ ਦਿੱਤੀ ਹੋਈ ਹੈਗੀ, ਜੇ ਫਲੋਟ ਦੀ ਹੈਗੀ, ਠੀਕ ਹੈ, ਇਸਦੀ ਇੰਨੀ ਰੇਂਜ ਦਿੱਤੀ ਹੋਈ ਹੈਗੀ, ਠੀਕ ਹੈ, ਡਬਲ ਦੀ ਇਸ ਤੋਂ ਹੋਰ ਜ਼ਿਆਦਾ ਅੱਪ ਦਿੱਤੀ ਹੋਈ ਹੈਗੀ, ਠੀਕ ਹੈ। ਤਾਂ ਇਸ ਤਰ੍ਹਾਂ ਆਪਾਂ ਕਿ ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਂਦੇ ਉਸ ਤਰ੍ਹਾਂ ਕੀ ਸਾਈਜ਼ ਕੀ ਹੈ ਇਨਕਰੀਜ਼, ਜਿਹੜੀ ਰੇਂਜ ਕੀ ਹੈ ਉਹ ਵਧੀ ਜਾ ਰਹੀ। ਹੁਣ ਆ ਗਈ ਅਲਫਾ ਨਮੈਰਿਕ, ਤੁਹਾਨੂੰ ਪਤਾ ਐਡਰੈਸ ਕੀ ਹੈ ਤੁਹਾਡਾ ਜੀ, ਅਲਫਾ ਨਮੈਰਿਕ ਹੈ, ਤੁਹਾਡਾ ਨਾਮ ਕੀ ਇੱਕ ਕਰੈਕਟਰ ਹੁੰਦਾ ਹੈਗਾ,
ठीक है जी, थोड़ा नाम की है, करैक्टर है, मान लो ए बी सी, ठीक है, तीन करैक्टर ने बोते ए बी सी, ठीक है, तो जो आप इन्होंने तीनों ने जोड़ता तो की बन गई, कहे स्ट्रिंग बन गई, की बन गई जी, स्ट्रिंग कहते हैं, की बोलते हैं, स्ट्रिंग बोलते हैं, ठीक है, जो आप इकट्ठे कर लेने करैक्टर मतलब लैटर नूं तां की बन जाती, एक स्ट्रिंग बन जाती है, वह जिवें तुहाडा नाम की एक स्ट्रिंग हुंदा, तां लोंग वेर कैर का मतलब कि वेरीएबल हुंदा है करैक्टर, इहदी मैमो डाटा टाइप्स है जी, स्टोर अप टू मैक्सीम लेंथ जां नंबर इंडीकेट जिहड़ा यूजर ने किया होगा, ठीक है, जिहड़ा इंडीकेट जी यूजर ने द्वारा किया गया है, उहदे विच की है 8 करैक्टर की यूटीएफ हुंदी है, यूटी का मतलब हुंदा है यूनिकोड ट्रांसफर फॉरमैटिंग, ठीक है, जिवें एक आपां रावी यूज करते हैं तो कीबोर्ड, जिवें ए दा कोड हुंदा है यूनिकोड 55, ठीक है जी, जे आपां ए प्रेस करते हैं मतलब कि कंप्यूटर नूं की जा रहा है उत्थे 55 जा रहा है कोड, तुसीं ए प्रेस करते हो बट जिहड़ा कंप्यूटर समझदा है वह 55 समझदा है इस चीज़, एक रावी फोंट तुसीं आम सुनिया होगा जे यूनिकोड अपने जिहड़े मोबाइल ने यूनिकोड ने सारे, ठीक है जी, करैक्टर आ गई, करैक्टर दे विच जी जिवें तुहानूं दस्सता टैक्सट हो गए अक्षर हो गए तुहाडे, स्टोर अप टू जिहड़ी लेंथ डिफाइन कीती उह यूजर ने 10 करने करैक्टर 20 मैक्सीम 50, तुसीं आम फार्म कदे देखिया होगा तुहाडा जिहड़ा नाम है 50 अक्षरां तों वध ना होवे, मैक्सीम 50 करैक्टर से लिखिया हुंदा कई बार उत्थे, ठीक है, पैड्स जिवें तुहाडी स्पेसिंग हुंदी हैगी उह घट होणी, जिवें स्पेस आपां नाम दे विच स्पेस पाउणा रमन, ठीक है, स्पेस प्रीत, ठीक है, इस तरह ये पैडिंग्स हो जांदे ने। बैर कैर का मतलब कि वेरीएबल करैक्टर है, ये अपने आप डिफाइन कर ला, मान लो थोनों यदा कम की है, तुसी एक बैर कैर ले ली जी, इस तरह डिफाइन कर लिया बैर कैर 50, ठीक है जी, एक तुसी डाटा टाइप डिफाइन करती जी बैर कैर 50, यदा मतलब की है तुसी 50 जिहड़े करैक्टर ने वध तो वध तुसी की कर सकते स्टोर कर सकते हो, जिहड़ा तुहाडे कोल बॉक्स हैगा उस दे विच की 50 जिहड़े करैक्टर ने की है तुसीं स्टोर कर सकते हो, ठीक है, ये वेरीएबल करैक्टर का मतलब की है जिहड़ा कि तुसीं जे 10 करैक्टर भी स्टोर करोगे तां तुहाडी लेंथ की है जिहड़ी मैमरी स्पेस जिहड़ी ऑक्यूपाई करेगा वह किन्नी करेगा जी 10 दी करेगा, जां तुसीं एक स्ट्रैचेबल तुसीं सुन लोगे जिहड़ा अपने आप लफ जांदा गा, आपां कह दईए कि ये 50 आइटमां नूं की है जी वध तों वध ऑब्जर्व कर सकदा गा, ठीक है, मतलब उत्थे तक की है लफ सकदा, 50 आइटमां वध रख लईए जी आपां, जे आप 10 रख लीए तो भी वह अपने आप कर लूगा एडजस्ट कर लगा, वह तो यह डाटा टाइप का काम ही यही है कि जो तुम 10 अक्षर का भी करैक्टर लिखे गए जी, मान लो रमन लिखे, ठीक है, तो इतने की है 5 जी मैमरी स्टोरेज लूगा थोड़े कि बिट्स लूगा 5 की ओनली, ठीक है, 5 बिट्स ही लूगा आर की एक ए की एक एम की एक ए की एक, तो 5 थोड़ी जी डाटा टाइप है मैमरी है उत्थे स्पेस है जी घेरूगा मतलब कि यह अक्यूपाई करेगा वह 5 ही करेगा, चाहे तुम 50 लिखती उरे चाहे तुम 100 लिखती, ठीक है, वो थोड़ी मैक्सीमम लिखती, ये की है वेरिएशन अपने वेरिएबल कर लगा गा जिनी तुम्हें उत्थे करैक्टर, ठीक है, कंपेरिजन करता केस सेंसिटिव होंगे ने, जिमें थोड़ा अपना कैप्चा होंगे कैप्चा को केस सेंसिटिव होंगे जिथे ए बड़ी है तो उत्थे ए बड़ी पाने, जो छोटी है तो आप छोटी पाने, बी बड़ी है तो बी बड़ी पाने, डी छोट बड़ी है तो भी पाने ए एक्स, इस तरह एक ही केस सेंसिटिव मतलब कि जेडे जिस तरह का केस तुम्हें दिख रहा है, ठीक है, लैटर दिख रहे हैं उस तरह ही क्या तुम्हें स्टोर करना, ठीक है जी, जिमें तुम्हें दसता कैप्चा कोड की उदाहरण देती, कैप्चा कोड तुम आम भर दोगे देख दोगे, ठीक है, कोई वेरीफिकेशन कर लगे, ठीक है, तो उत्थे जे ए बड़ी है तो आप ए बड़ी पाने, जो छोटी है तो छोटी पाने, ठीक है, ये की है केस सेंसिटिव कहते हैं आप इस चीज़ को, ये भी स्टोर होंगे जी स्पैसीफाई लेंथ जिनी आप स्पैसीफाई करते हैं 50 करती 100 करती जिनी तुसी करनी चाहो, उस तो बाद आ गई जी बाइनरी किस्म, बाइनरी डाटा टाइप की वरतों बाइनरी डाटा फॉरमेट को स्टोर करने लिए की जाती है, डाटाबेस विच वख वख बाइनरी डाटाबेस की वरतों करके आप संगीत फाइलां तस्वीर तुहाडियां इमेज नूं की करते हैं स्टोर कर सकते हैं, ठीक है, अपन बाइनरी दे के आ बाइनरी देनी पैंदी है इमेज स्टोर करने तुसीं, ठीक है, तो अपन उत्थे इस चीज़ को करना पड़ेगा मैनशन करना पड़ेगा, ठीक है,
ਕੋਈ ਅਟੈਚ ਕਰਦੇ ਹਾਂ ਆਪਾਂ ਫਾਈਲ, ਠੀਕ ਹੈ, ਜਾਂ ਆਪਾਂ ਹਾਈਪਰ ਲਿੰਕ ਦਿੰਦੇ ਹਾਂ, ਤਾਂ ਉਹ ਚੀਜ਼ ਨਾਲ ਕੀ ਜਿਹੜੀ ਡਾਟਾ ਟਾਈਪਸ ਦਿੰਦੇ ਹਾਂ ਆਪਾਂ ਹੀ ਬਾਈਨਰੀ ਦਿੰਦੇ ਹਾਂ, ਥੋੜ੍ਹੀ ਇਮੇਜ ਸਟੋਰ ਹੋ ਰਹੀ ਹੈ ਤਾਂ ਇੱਕ ਬਾਈਨਰੀ ਫੋਰਮੈਟ ਦੇ ਵਿੱਚ ਹੋ ਰਹੀ ਹੈ, ਕਿਉਂਕਿ ਉੱਥੇ ਨਾ ਤਾਂ ਤੁਹਾਡਾ ਟੈਕਸਟ ਹੈ, ਠੀਕ ਹੈ, ਨਾ ਤੁਸੀਂ ਕੋਈ ਲੈਟਰ ਪਾ ਰਹੇ ਹੋਗੇ, ਤਾਂ ਤੁਹਾਡੀ ਇੱਕ ਫੋਟੋ ਜਾ ਰਹੀ ਹੈ ਇੱਕ ਪਿਕਸਲ ਦੇ ਵਿੱਚ, ਠੀਕ ਹੈ, ਉਹ ਕੀ ਹੈ ਬਾਈਨਰੀ ਫੋਰਮੈਟ ਦੇ ਵਿੱਚ ਆਪਾਂ ਸਟੋਰ ਕਰਾਂਗੇ, ਠੀਕ ਹੈ, ਕਿਹੜੀ ਕਿਸਮ ਹੈ ਜੀ ਬਾਈਨਰੀ। ਉਸ ਦੇ ਵਿੱਚ ਵੀ ਜੇ ਵੱਡੀ ਫੋਟੋ ਹੈ ਜੀ, ਉਸ ਨੂੰ ਆਪਾਂ ਵੱਡੀ ਦੇ ਰੇਂਜ ਦੇ ਹਿਸਾਬ ਨਾਲ ਆਪਾਂ ਇਹਨੂੰ ਕੀ ਸਪੈਸੀਫਿਕ ਕਰਦੇ। ਉਸ ਤੋਂ ਬਾਅਦ ਡੇਟ ਟਾਈਮ, ਡੇਟ ਟਾਈਮ ਤੁਸੀਂ ਡੇਟ ਆਫ ਬਰਥ ਭਰ ਦਿਓਗੇ, ਠੀਕ ਹੈ, ਜਾਂ ਆਪਾਂ ਕਲੋਕ ਟਾਈਮ ਭਰਦੇ ਹਾਂ, ਕੋਈ ਵੀ ਮਿਤੀ ਭਰਦੇ ਹਾਂ, ਠੀਕ ਹੈ ਜੀ, ਤਾਂ ਉਹ ਡਾਟਾ ਟਾਈਪ ਕਿਹੜੀ ਹੁੰਦੀ ਹੈ ਜੀ, ਡੇਟ ਅਤੇ ਟਾਈਮ, ਜਿਵੇਂ ਸਾਨੂੰ ਕੱਲ੍ਹ ਐਮ ਐਸ ਐਕਸੈਸ ਦੇ ਵਿੱਚ ਦਿਖਾਇਆ ਸੀ, ਇੱਕ ਕੈਲੰਡਰ ਜਿਹਾ ਬਣ ਜਾਂਦਾ, ਠੀਕ ਹੈ ਜੀ, ਸਾਈਡ 'ਤੇ ਇੱਥੇ ਕੀ ਬਣ ਜਾਂਦਾ, ਇੱਕ ਕੈਲੰਡਰ ਜਿਹਾ ਛੋਟਾ ਦਿਖਣ ਲੱਗ ਜੂ ਤੁਹਾਨੂੰ, ਤੁਸੀਂ ਜਦੋਂ ਕੈਲੰਡਰ 'ਤੇ ਕਲਿੱਕ ਕਰਦੇ ਹੋ ਤੁਹਾਡੇ ਕੋਲ ਕੈਲੰਡਰ ਖੁੱਲ੍ਹ ਕੇ ਆਉਂਦਾ, ਤਾਂ ਉਸ ਦੇ ਵਿੱਚ ਕਿ ਤੁਸੀਂ ਡੇਟ ਨੂੰ ਖੋਲਦੇ ਹੋ, ਮੰਨ ਲਓ ਜਿਵੇਂ ਆਹ ਚੀਜ਼ ਆਈ, ਠੀਕ ਹੈ, ਇਸ ਤਰ੍ਹਾਂ ਦਾ ਕੈਲੰਡਰ ਜਿਹਾ ਬਣ ਕੇ ਆਉਂਦਾ ਉੱਪਰ, ਠੀਕ ਹੈ। ਡੇ ਟਾਈਮ ਡਾਟਾ ਟਾਈਪਸ ਦੀ ਵਰਤੋਂ ਡਾਟਾਬੇਸ ਦੇ ਟੇਬਲ ਦੇ ਵਿੱਚ ਵਰਤੇ ਜਾਂਦੇ ਫੀਲਡ ਡੇਟ ਅਤੇ ਟਾਈਮ ਦੀ ਕੀਮਤ ਪ੍ਰਭਾਵਿਤ ਕਰਨ ਲਈ ਕੀਤੀ ਜਾਂਦੀ ਹੈ। ਡਾਟਾਬੇਸ ਵਿੱਚ ਡੇਟ ਟਾਈਮ ਡਾਟਾ ਟਾਈਪ ਦੀ ਵਰਤੋਂ ਜਾਣਕਾਰੀ ਜਿਵੇਂ ਜਨਮ ਮਿਤੀ ਹੋ ਗਈ ਤੁਹਾਡੀ, ਦਾਖਲੇ ਦੀ ਮਿਤੀ ਹੋ ਗਈ, ਕਿਸੇ ਨੂੰ ਆਪਾਂ ਨੇ ਪ੍ਰੋਡਕਟ ਵੇਚਿਆ ਉਸ ਦੀ ਮਿਤੀ ਹੋ ਗਈ, ਇਸ ਚੀਜ਼ ਨੂੰ ਆਪਾਂ ਸਟੋਰ ਕਰਨ ਦੇ ਲਈ ਕੀ ਹੈ ਜੀ, ਡੇਟ ਅਤੇ ਟਾਈਮ ਜਿਹੜੇ ਆਪਣੀ ਕਿਸਮ ਹੈ ਜੀ ਡਾਟਾ ਟਾਈਪ ਦੀ, ਉਹਨੂੰ ਕੀ ਕਰਦੇ ਹਾਂ ਆਪਾਂ ਯੂਜ਼ ਕਰਦੇ ਹਾਂ। ਇਹਦੇ ਅਲੱਗ ਅਲੱਗ ਫੋਰਮੈਟ ਵੀ ਹੁੰਦੇ ਨੇ, ਤੁਹਾਨੂੰ ਪਤਾ ਹੈਗਾ, ਜਿਵੇਂ ਆਪਾਂ ਫੋਨ ਦੇ ਵਿੱਚ ਹੁੰਦਾ ਹੈਗਾ, ਕਈਆਂ ਦੇ ਵਿੱਚ ਕੀ ਹੁੰਦਾ ਪੁੱਤਰ, ਪਹਿਲਾਂ ਜਿਵੇਂ ਤੁਸੀਂ ਟਾਈਮ ਫਿੱਲ ਕਰ ਰਹੇ ਹੋਗੇ, ਕਈਆਂ ਦੇ ਵਿੱਚ ਆਵਰਸ ਪਹਿਲਾਂ ਹੁੰਦੇ ਨੇ, ਫਿਰ ਮਿੰਟਸ ਹੁੰਦੇ ਨੇਗੇ, ਠੀਕ ਹੈ ਜੀ, ਫਿਰ ਕਹਿੰਦੇ ਨੇ ਸਕਿੰਟਸ ਹੁੰਦੇ ਨੇ, ਠੀਕ ਹੈ, ਇਸ ਤਰ੍ਹਾਂ ਕਈਆਂ ਦੇ ਵਿੱਚ ਪਹਿਲਾਂ ਮਿੰਟਸ ਹੁੰਦੇ ਨੇ, ਫਿਰ ਆਵਰਸ ਹੁੰਦੇ ਨੇ, ਠੀਕ ਹੈ, ਫਿਰ ਇਸ ਚੀਜ਼ ਹੁੰਦੀ ਹੈ, ਕਈਆਂ ਵਿੱਚ ਸਕਿੰਟਸ ਹੁੰਦੇ ਨੇ ਪਹਿਲਾਂ, ਫਿਰ ਮਿੰਟ ਹੁੰਦੇ ਨੇਗੇ, ਫਿਰ ਕਹਿੰਦੇ ਨੇ ਆਵਰਸ। ਜਾਂ ਡੇਟ ਆਫ ਬਰਥ ਦੀ ਗੱਲ ਕਰੀਏ ਆਪਾਂ, ਕਈਆਂ ਦੇ ਵਿੱਚ ਕਹਿੰਦੇ ਜੀ ਪਹਿਲਾਂ ਡੇਟ, ਫਿਰ ਮੰਥ, ਫਿਰ ਈਅਰ, ਕਈਆਂ ਦਾ ਡੇਟ ਆਫ ਫੋਰਮੈਟ ਇਸ ਤਰ੍ਹਾਂ ਦਾ ਵੀ ਹੁੰਦਾ ਗਾ, ਦੋ ਲੈਟਰ ਵੀ ਹੁੰਦੇ ਨੇ ਈਅਰ ਦੇ ਲਾਸਟ ਵਾਲੇ ਦੋ ਡਿਜਿਟ, ਠੀਕ ਹੈ, ਕਈਆਂ ਦੇ ਪਹਿਲਾਂ ਈਅਰ ਪਾਇਆ ਹੁੰਦਾ ਗਾ, ਫਿਰ ਮੰਥ ਪਾਇਆ ਹੁੰਦਾ, ਫਿਰ ਕੀ ਹੈ ਡੇਟ, ਅਤੇ ਵੱਖ ਵੱਖ ਫੋਰਮੈਟਸ ਨੇ, ਠੀਕ ਹੈ ਜੀ, ਤੁਸੀਂ ਕਿਸ ਤਰ੍ਹਾਂ ਉਹਨੂੰ ਸੈੱਟ ਕਰਦੇ, ਸਟੋਰ ਮੰਥ ਡੇ ਈਅਰ ਇਨਫੋਰਮੇਸ਼ਨ ਲਾਈਕ ਦਿਸ, ਟਾਈਮ ਸਟੋਰਸ ਆਵਰਸ ਮਿੰਟਸ ਸਕਿੰਟ ਇਨਫੋਰਮੇਸ਼ਨ ਲਾਈਕ ਦਿਸ, ਠੀਕ ਹੈ, ਟਾਈਮ ਸਪੈਂਡਸ ਹੁੰਦੇ ਨੇ, ਕੋਈ ਆਪਾਂ ਵਿੱਚ ਦੀ ਟਾਈਮ ਸਟੈਂਪ ਕਰ ਲਿਆ, ਕੋਈ ਸਟੋਰ ਕਰ ਲਈ ਡੇਟ ਇਨਫੋਰਮੇਸ਼ਨ ਵਿੱਚ ਦੀ, ਠੀਕ ਹੈ, ਉਹਨੂੰ ਆਪਾਂ ਟਾਈਮ ਸਟੈਂਪਸ ਕਹਿੰਦੇ ਹਾਂ, ਠੀਕ ਹੈ। ਜੇ ਆਪਾਂ ਤੁਸੀਂ ਨੈਪਸ ਵੀ ਹੁੰਦੇ ਨੇ ਆਪਣੇ, ਜੇ ਤੁਸੀਂ ਕਲੋਕ ਸੈੱਟ ਕਰਦੇ ਇੱਕ ਨੈਪਸ ਹੁੰਦੇ ਨੇ ਕਿ ਆਪਾਂ ਵਿੱਚੋਂ ਦੱਬ ਲੈਣੇ ਉਹਨੂੰ, ਕਿ ਆਪਾਂ ਸਟੋਰ ਕਰੀ ਜਾਂਦੇ ਹਾਂ ਵੈਲਿਊ ਵਾਰੀ ਵਾਰੀ। ਦੂਜੀ ਡਾਟਾ ਟਾਈਪਸ ਕਿਹੜੀ ਹੁੰਦੇ ਨੇ ਪੁੱਤਰ, ਅਦਰ ਓਬਜੈਕਟਸ, ਜਿਵੇਂ ਜਾਵਾ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ ਇਹਨਾਂ ਨੂੰ, ਸਟੋਰ ਸੀਰੀਅਲਾਈਜ਼ ਜਾਵਾ ਓਬਜੈਕਟਸ, ਉਹਨਾਂ ਦੇ ਵਿੱਚ ਕੀ ਆਪਾਂ ਯੂਜ਼ ਕਰਦੇ ਹਾਂ, ਜਿਹੜਾ ਆਪਾਂ ਬੇਸਿਕ ਜਿਹੜੀਆਂ ਗੱਲਾਂ ਨੇ ਆਪਾਂ ਨੋਰਮਲੀ ਉੱਪਰਲੀਆਂ ਹੀ ਕੀ ਕਰਦੇ ਹਾਂ ਡਾਟਾ ਟਾਈਪ ਨੂੰ ਯੂਜ਼ ਕਰਦੇ। ਕਹਿੰਦੇ ਤੁਸੀਂ ਪਿਛਲੇ ਜਿਹੜੇ ਸੈਸ਼ਨ ਦੇ ਵਿੱਚ ਸਿੱਖਿਆ ਸੀ, ਇੱਕ ਐਡਰੈਸ ਬੁੱਕ ਦੀ ਆਪਾਂ ਉਦਾਹਰਣ ਲਈ ਸੀ, ਠੀਕ ਹੈ ਜੀ, ਉੱਥੇ ਕਿ ਜਿਸ ਦੇ ਵਿੱਚ ਤੁਹਾਡੇ ਫਰੈਂਡਸ ਦਾ, ਠੀਕ ਹੈ, ਐਡਰੈਸ, ਉਹਦਾ ਨਾਮ, ਠੀਕ ਹੈ, ਇਹ ਚੀਜ਼ਾਂ ਆਪਾਂ ਕੀ ਕੀਤੀਆਂ ਸਟੋਰ ਕੀਤੀਆਂ ਸੀ। ਜੇ ਕਹਿੰਦੇ ਤੁਸੀਂ ਕੋਈ ਡੀਲਰ ਹੋਗੇ, ਇੱਕ ਸਿੰਗਲ ਟਾਈਪ ਵਸਤੂ ਨੂੰ ਵੇਚ ਰਹੇ ਹੋ, ਉਹਦੀ ਕੀ ਸੇਲ ਕੀਤੀ ਹੈ, ਕੀ ਪਰਚੇਜ ਕੀਤੀ ਹੈ, ਠੀਕ ਹੈ, ਤਾਂ ਉਹਨਾਂ ਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ, ਪਹਿਲਾਂ ਤਾਂ ਇਹ ਦੇਖਣਾ ਹੈ ਕਿ ਕਿਹੜੇ ਕਿਹੜੇ ਆਪਾਂ ਨੂੰ ਕੋਲਮਾਂ ਦੀ ਲੋੜ ਹੈਗੀ। ਕੋਈ ਵੀ ਪੁੱਤਰ ਡਾਟਾ ਬੇਸ ਬਣਾਉਂਦੇ ਆਪਾਂ ਨੂੰ ਪਹਿਲਾਂ ਚੈੱਕ ਕਰਨਾ ਪੈਂਦਾ ਆਪਾਂ ਨੂੰ ਕਿਹੜੇ ਕਿਹੜੇ ਟੇਬਲ ਦੀ ਲੋੜ ਹੈਗੀ ਅਤੇ ਕਿਹੜੇ ਕਿਹੜੇ ਆਪਾਂ ਨੂੰ ਉੱਥੇ ਕੋਲਮਸ ਚਾਹੀਦੇ ਨੇਗੇ, ਠੀਕ ਹੈ, ਉਹ ਆਪਾਂ ਨੂੰ ਪ੍ਰਭਾਵਿਤ ਕਰਨੇ ਪੈਣਗੇ। ਰੋਜ਼ ਜਿੰਨੀਆਂ ਮਰਜ਼ੀ ਲਈ ਚਲੋ ਡਾਟਾ ਜਿੰਨਾ ਮਰਜ਼ੀ ਸਟੋਰ ਕਰ ਲਓ, ਬਟ ਉਹਦੇ ਕੋਲਮ ਨੂੰ ਕੀ ਕਰਨਾ ਪਊਗਾ, ਆਪਾਂ ਨੂੰ ਪ੍ਰਭਾਵਿਤ ਕਰਨਾ ਪਊਗਾ। ਬਾਅਦ ਦੇ ਵਿੱਚ ਜੇ ਤੁਹਾਨੂੰ ਲੋੜ ਹੈ ਕੋਈ ਐਡ ਕਰ ਸਕਦੇ ਹੋ ਤੁਸੀਂ, ਠੀਕ ਹੈ, ਜਿਵੇਂ ਤੁਹਾਡਾ ਹੀ ਐਗਜਾਮਪਲ ਤੁਹਾਨੂੰ ਦੇ ਰਹੇ, ਪਹਿਲਾਂ ਹੀ ਤੁਹਾਡਾ ਓਡਰ ਆਈ ਡੀ, ਠੀਕ ਹੈ, ਜਿਹੜੀ ਤੁਹਾਨੂੰ ਅਲੱਗ ਡਿਫਾਈਨ ਕਰਦੀ ਹੈਗੀ, ਇਹ ਤੁਹਾਡੀ ਇੱਕ ਜਨੀਕ ਕੀ ਹੈ, ਓਡਰ ਆਈ ਡੀ ਕੀ ਹੈ, ਜਨੀਕ, ਠੀਕ ਹੈ, ਓਡਰ ਕੀ ਹੈ, ਆਈ ਡੀ ਜਨੀਕ ਹੈ, ਜਿਵੇਂ 799 790 91 ਸਾਰਾ ਕੀ ਹੈ, ਡਿਫਰੈਂਟ। ਕਸਟਮਰ ਨੇਮ ਸੇਮ ਹੋ ਸਕਦੇ ਨੇ, ਬਟ ਆਪਾਂ ਆਈਡੈਂਟੀਫਾਈ ਕਿਤੇ ਕਰਾਂਗੇ ਜੀ, ਪ੍ਰਾਇਮਰੀ ਕਿਹੜੀ ਹੈ ਆਪਣੀ ਜੀ, ਓਡਰ ਆਈ ਡੀ। ਕਸਟਮਰ ਨੇਮ ਦੇ 'ਤੇ ਕਸਟਮਰ ਦਾ ਐਡਰੈਸ ਦੇ ਤਾ, ਫੋਨ ਨੰਬਰਸ ਦੇ 'ਤੇ, ਉਹਨਾਂ ਦੀ ਕੀ ਸੇਲ ਕੀਤੀ ਸੀ ਆਪਾਂ ਉਹਨਾਂ ਨੂੰ, ਠੀਕ ਹੈ, ਕਿੰਨੇ ਅਬਾਊਟ ਆਪਾਂ ਉਹਨਾਂ ਨੇ ਕੋਈ ਆਈਟਮਸ ਖਰੀਦੀਆਂ ਸੀ, ਇਹ ਚੀਜ਼ਾਂ ਆਪਾਂ ਸਟੋਰ ਕੀਤੀਆਂ। ਤਾਂ ਤੁਸੀਂ ਦੇਖੋਗੇ ਇੱਥੇ ਪੁੱਤ ਕਿਹੜੀ ਡਾਟਾ ਟਾਈਪ ਯੂਜ਼ ਕੀਤੀ ਹੋਈ ਹੈ, ਓਡਰ ਆਈ ਡੀ ਦੇ ਵਿੱਚ ਨੰਬਰ, ਆਟੋ ਨੰਬਰਸ, ਠੀਕ ਹੈ, ਇਸ ਦੇ ਵਿੱਚ ਟੈਕਸਟ ਹੋ ਗਈ, ਇਸ ਦੇ ਵਿੱਚ ਅਲਫਾ ਨਮੈਰਿਕ ਹੋ ਸਕਦੀ ਨੇ,
ਇਸ ਦੇ ਵਿੱਚ ਨੰਬਰ ਹੋ ਸਕਦੇ, ਇਸ ਦੇ ਵਿੱਚ ਹੀ ਡੇਟ ਟਾਈਮ, ਇਸ ਦੇ ਵਿੱਚ ਕੀ ਹੈ ਫਿਰ ਨੰਬਰ, ਕਿੰਨੀ ਆਪਾਂ ਨੇ ਕੁਆਂਟਿਟੀ ਕੀ ਹੈ ਉਹਨਾਂ ਨੂੰ ਕੋਈ ਚੀਜ਼ ਪਰਚੇਜ ਕੀਤੀ ਹੈ ਜਾਂ ਆਪਾਂ ਕੋਈ ਚੀਜ਼ ਸੇਲ ਕੀਤੀ। ਤਾਂ ਕਹਿੰਦੇ ਤੁਸੀਂ ਇੱਥੇ ਕੋਈ ਮੁਸ਼ਕਲ ਵੇਖਦੇ ਹੋ? ਹਰ ਵਾਰੀ ਜਦੋਂ ਸ਼ੀਲਾ ਜਾਂ ਭੈਵ ਜਿਹੜਾ ਕਿਸੇ ਦੂਜੇ ਵਿਅਕਤੀ ਨੂੰ ਵਸਤੂ ਵੇਚਦਾ ਹੈ ਤਾਂ ਤੁਹਾਨੂੰ ਜਾਣਕਾਰੀ ਦੁਬਾਰਾ ਸਟੋਰ ਕਰਨ ਦੀ ਜ਼ਰੂਰਤ ਹੈ, ਇਸ ਲਈ ਇਹਦਾ ਕੋਈ ਹੱਲ ਵੀ ਹੋਊਗਾ। ਇੱਕ ਟੇਬਲ ਕਲਾਇੰਟ ਦੀ ਜਾਣਕਾਰੀ, ਦੂਜਾ ਸੇਲ ਦੀ ਜਾਣਕਾਰੀ ਕੀ ਬਣਾਓ, ਹਰੇਕ ਆਪਾਂ ਟੇਬਲ ਨੂੰ ਕੀ ਹੈ ਵਿਲੱਖਣ ਦਿਖਾਵਾਂਗੇ। ਦੇਖੋ ਪੁੱਤਰ, ਜਿਹੜੀ ਕਲਾਇੰਟ ਆਈ ਡੀ ਹੈ, ਮੰਨ ਲਓ ਇੱਥੇ ਪ੍ਰਾਇਮਰੀ ਕੀ ਹੈ, ਠੀਕ ਹੈ, ਇਹ ਪ੍ਰਾਇਮਰੀ ਕੀ ਹੈ ਉਰੇ ਆ ਕੇ ਕੀ ਬਣ ਜੂ ਜੀ, ਜੇ ਆਪਾਂ ਗੱਲ ਕਰੀਏ ਆਫਸਟਰ ਰਿਲੇਸ਼ਨ ਦੇ ਵਿੱਚ, ਤਾਂ ਇਹ ਕੀ ਬਣ ਗਈ ਉਰੇ ਜੀ, ਫੋਰਨ ਕੀ ਦਾ ਕੰਮ ਕਰ ਰਹੀ ਹੈਗੀ, ਠੀਕ ਹੈ। ਕਲਾਇੰਟ ਟੇਬਲ ਹੈ ਉਰੇ, ਤਾਂ ਇੱਕ ਇੱਕ ਕੀ ਹੈ ਸੇਲਜ ਟੇਬਲ, ਦੋ ਟੇਬਲ ਨੇ ਪੁੱਤਰ, ਠੀਕ ਹੈ। ਜੇ ਰਿਲੇਸ਼ਨਲ ਡਾਟਾਬੇਸ ਦੇ ਵਿੱਚ ਹੈ ਤਾਂ ਜਿਹੜੀ ਆਹ ਚੀਜ਼ ਹੈ ਇੱਥੇ ਪਹਿਲੇ ਟੇਬਲ ਦੇ ਵਿੱਚ ਕੀ ਪ੍ਰਾਇਮਰੀ ਕੀ ਹੈ, ਇਹੀ ਪ੍ਰਾਇਮਰੀ ਕੀ ਜਦੋਂ ਦੂਜੇ ਟੇਬਲ ਦੇ ਵਿੱਚ ਕੰਮ ਕਰਦੀ ਹੈ ਉਹਨੂੰ ਕੀ ਬੋਲਦੇ ਆਪਾਂ ਇੱਥੇ ਫੋਰਨ ਕੀ ਵੀ ਕਹਿ ਸਕਦੇ ਹਾਂ, ਠੀਕ ਹੈ। ਇਹਨਾਂ ਨੇ ਇੱਥੇ ਆ ਕੇ ਇਹਨਾਂ ਨੂੰ ਕੀ ਕੀਤਾ, ਦੋਨਾਂ ਨੂੰ ਪ੍ਰਾਇਮਰੀ ਕੀ ਲੈ ਲਿਆ, ਠੀਕ ਹੈ। ਦੇਖੋ ਵਨ ਕਲਾਇੰਟ ਥ੍ਰੀ ਓਰਡਰ ਫੋਰ ਦੈਟ ਕਲਾਇੰਟ, ਇੱਕ ਕਲਾਇੰਟ ਦੇ ਕੀ ਨੇ ਜੀ ਤਿੰਨ ਓਰਡਰ ਨੇਗੇ, ਦੇਖੋ ਕਿਵੇਂ ਓਰਡਰ ਤਿੰਨ ਨੇ। ਆ ਸ਼ੀਲਾ ਅਰੋੜਾ ਜੀ, ਇੱਕ ਸ਼ੀਲਾ ਅਰੋੜਾ ਜੀ ਕੀ ਆਈ ਡੀ ਕਾਪੀ ਹੈ, ਦੇਖੋ ਵਨ, ਇੱਕ ਉਰੇ ਆ ਪਈ ਹੈ ਜੀ, ਠੀਕ ਹੈ। ਤਾਂ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੀ ਕਰਤਾ ਜੀ ਡਿਫਰੈਂਸ਼ੀਏਟ ਕਰਨ ਦਾ, ਅਲੱਗ ਅਲੱਗ ਰੱਖਣਾ, ਇਸ ਕਰਕੇ ਕੀ ਇਹਦੀ ਜੀ ਆਪਾਂ ਨੇ ਆਈ ਡੀ ਇੱਥੇ ਬਣਾ ਲਈ। ਇਸ ਤਰ੍ਹਾਂ ਤੁਹਾਨੂੰ ਕਹਿੰਦੇ ਕਲਾਇੰਟ ਆਈ ਡੀ ਵਿੱਚ ਇੱਕ ਵਾਰ ਵਾਪਰਦਾ, ਪਰ ਕਿਉਂਕਿ ਕਲਾਇੰਟ ਕਈ ਓਰਡਰ ਦੇ ਸਕਦਾ, ਮੰਨ ਲਓ ਮੈਂ ਹੁਣ ਓਰਡਰ ਹੈ ਇੱਕ ਚੀਜ਼ ਅਲੱਗ ਅਲੱਗ ਮੈਂ ਓਰਡਰ ਕਰ ਸਕਦਾ, ਕੋਈ ਚੀਜ਼ ਹੋਰ ਮੰਗਾ ਸਕਦਾ, ਕਿਤੋਂ ਮੈਂ ਕੋਈ ਹੋਰ ਚੀਜ਼ ਮੰਗਾ ਸਕਦਾ, ਤਾਂ ਵੱਖ ਵੱਖ ਓਰਡਰ ਨੂੰ ਆਪਾਂ ਜੀ ਆਈ ਡੀਆਂ ਡਿਫਾਈਨ ਕਰਾਂਗੇ, ਠੀਕ ਹੈ। ਕਲਾਇੰਟ ਸੇਮ ਹੋ ਸਕਦਾ ਬਟ ਓਰਡਰ ਕੀ ਹੈ ਅਲੱਗ ਅਲੱਗ ਹੋ ਸਕਦਾ, ਇਸ ਕਰਕੇ ਇੱਥੇ ਕੀ ਡਿਫਾਈਨ ਕਰ ਰਹੇ ਜੀ ਇੱਕ ਕਲਾਇੰਟ ਦੀ ਕੀ ਹੈ ਕਈ ਓਰਡਰ ਹੋ ਸਕਦੇ। ਤਾਂ ਤੁਸੀਂ ਦੇਖੋ ਕਹਿੰਦੇ ਇੱਕ ਜਨੀਕ ਫੀਲਡ ਨੂੰ ਪ੍ਰਾਇਮਰੀ ਕੀ ਕਹਿੰਦੇ ਨੇ, ਠੀਕ ਹੈ, ਵਿਲੱਖਣ ਫੀਲਡ ਨੂੰ, ਆ ਵਿਲੱਖਣ ਹੈ ਜਿਵੇਂ, ਠੀਕ ਹੈ। ਇਕੱਠੇ ਕਿਉਂ ਹੋਏ ਨੇ, ਕਿਉਂਕਿ ਇੱਕ ਕਲਾਇੰਟ ਦੇ ਕੀ ਨੇ ਕਈ ਓਰਡਰ ਨੇ, ਠੀਕ ਹੈ, ਬਟ ਉਹਨਾਂ ਨੂੰ ਕੀ ਕੀਤਾ ਜੀ ਅਲੱਗ ਅਲੱਗ ਕੀਤਾ ਹੋਇਆ, ਠੀਕ ਹੈ ਜੀ। ਆ ਸਮਝ ਲਓ ਇੱਕ ਉਦਾਹਰਨ, ਦੋ ਕੁ ਮਿੰਟ, ਠੀਕ ਹੈ ਜੀ। ਆ ਦੇਖੋ ਪੁੱਤਰ, ਫੀਲਡ ਕਲਾਇੰਟ ਆਈ ਡੀ ਸੀ, ਠੀਕ ਹੈ, ਇੱਕ ਸੇਲ ਟੇਬਲ ਸੀ ਆਪਣੇ ਕੋਲ, ਠੀਕ ਹੈ। ਉਹਨਾਂ ਦੇ ਵਿੱਚ ਇੱਕ ਵਿਲੱਖਣ ਕਰ ਰਹੀ ਸੀ ਪ੍ਰਾਇਮਰੀ ਕੀ, ਤੁਹਾਨੂੰ ਪਤਾ ਪ੍ਰਾਇਮਰੀ ਕੀ ਕਰਦੀ ਹੈ ਵਿਲੱਖਣ ਕਰਦੀ ਹੈ, ਇੱਕ ਪ੍ਰਾਇਮਰੀ ਕੀ ਇੱਕ ਵਿਲੱਖਣ ਕੀਮਤ ਹੁੰਦੀ ਹੈ ਜੋ ਟੇਬਲ ਵਿੱਚ ਰੋ ਨੂੰ ਪਹਿਚਾਣਦੀ ਹੈ। ਕਿਉਂਕਿ ਤੁਹਾਨੂੰ ਮੈਂ ਦੱਸਤਾ ਇੱਕ ਕਲਾਇੰਟ ਕੀ ਹੈ ਕਈ ਓਰਡਰ ਕਰ ਸਕਦਾ, ਮੰਨ ਲਓ ਤੁਸੀਂ ਔਨਲਾਈਨ ਸ਼ੋਪਿੰਗ ਕਰ ਰਹੇ ਹੋਗੇ ਤਾਂ ਜਿਹੜਾ ਕਲਾਇੰਟ ਹੈਗਾ, ਮੰਨ ਲਓ ਤੁਹਾਡੀ ਆਈ ਡੀ ਇੱਕ ਹੈਗੀ, ਤਾਂ ਤੁਸੀਂ ਓਰਡਰ ਕੀ ਹੈ ਰੋਜ਼ ਨਵਾਂ ਨਵਾਂ ਪਾ ਦਿੰਦੇ ਇੱਕ ਓਰਡਰ, ਠੀਕ ਹੈ। ਉੱਥੇ ਸਟੋਰ ਕਿਹੜਾ ਹੋ ਰਿਹਾ ਜੀ, ਆਈ ਡੀ ਤਾਂ ਇੱਕ ਹੋ ਰਹੀ ਤੁਹਾਡੀ ਕਲਾਇੰਟ ਦੀ, ਯੂਜ਼ਰ ਨੇਮ ਕੀ ਤੁਹਾਡਾ ਸੇਮ ਜਾ ਰਿਹਾ ਉੱਥੇ, ਬਟ ਓਰਡਰ ਕੀ ਆਪਾਂ ਡਿਫਰੈਂਟ ਡਿਫਰੈਂਟ ਕਰ ਰਹੇ ਹਾਂ, ਕਿਸੇ ਦਿਨ ਆਪਾਂ ਸ਼ੂਜ਼ ਮੰਗਾ ਲਏ, ਕਿਸੇ ਦਿਨ ਆਪਾਂ ਕਲੋਥ ਮੰਗਾ ਲਏ, ਕੁਛ ਵੀ ਮੰਗਾ ਸਕਦੇ, ਬਟ ਓਰਡਰ ਕੀ ਹੋਣਗੇ ਆਪਣੇ ਡਿਫਰੈਂਟ ਹੋਣਗੇ ਆਈ ਡੀ ਉਹਨਾਂ ਦੀ। ਬਟ ਜਦੋਂ ਆਪਾਂ ਇਕੱਠੇ ਕਰ ਰਹੇਗੇ ਤਾਂ ਇੱਕ ਕਾਰਟ ਦੇ ਵਿੱਚ ਕਰ ਰਹੇ ਹਾਂ ਤਾਂ ਤੁਹਾਡਾ ਓਰਡਰ ਆਈ ਡੀ ਕੀ ਬਣੂਗੀ, ਸੇਮ ਬਣ ਜੂ ਉਹਦੀ। ਦੇਖੋ ਪ੍ਰਾਇਮਰੀ ਕੀ ਡਾਟਾਬੇਸ ਵਿੱਚ ਤਤਕਰਾ ਵੀ ਬਣਾਉਂਦੀ ਹੈ ਇੱਕ ਰਿਕਾਰਡ ਨੂੰ ਲੱਭਣ ਵਾਸਤੇ, ਇਹ ਕੀ ਹੈ ਤੇਜ਼ ਬਣਾਉਂਦੀ ਹੈ। ਮੰਨ ਲਓ ਹੁਣ ਮੈਂ ਓਰਡਰ ਆਈ ਡੀ ਭਰੂੰਗਾ, ਠੀਕ ਹੈ, ਉਹ ਦੱਸ ਦੂਗਾ ਕਿਹੜੀ ਕਲਾਇੰਟ ਦੀ ਸੀ, ਕਿਹੜੀ ਕਲਾਇੰਟ ਨੇ ਕਿਹੜੀ ਤਰੀਕ ਨੂੰ ਇਹਨੂੰ ਸੇਲ ਕੀਤਾ, ਕਿਹੜੀ ਕਿਹੜੀ ਚੀਜ਼ ਉਹਨੂੰ ਕੀ ਕੀਤਾ ਜੀ ਖਰੀਦਿਆ ਜੀ, ਕਿਹੜੀ ਕਿਹੜੀ ਚੀਜ਼ ਆਈਟਮਸ ਕੀ ਉਹਨੇ ਲਈਆਂ ਨੇ ਖਰੀਦੀਆਂ ਨੇ। ਦੇਖੋ ਕਲਾਇੰਟ ਆਈ ਡੀ ਦੀ ਫੀਲਡ ਹੈ ਜਿਸਦਾ ਜ਼ਿਕਰ ਕੀਤਾ ਹੈ ਜੋ ਸੇਲ ਟੇਬਲ ਦੇ ਵਿੱਚ ਹੈ ਉਹਨੂੰ ਕੀ ਕਹਿੰਦੇ ਨੇ ਫੋਰਨ ਕੀ ਕਹਿੰਦੇ ਨੇ, ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਪੁੱਤਰ ਮੈਂ, ਕਿਹੜੀ ਆਹ ਇੱਥੇ ਕੀ ਬਣ ਗਈ ਜੀ ਉਹ, ਆਹ ਪ੍ਰਾਇਮਰੀ ਕੀ ਇੱਥੇ ਆ ਕੇ ਬਣ ਗਈ ਜੀ ਉਹ ਫੋਰਨ ਕੀ ਦਾ ਕੰਮ ਕਰ ਰਹੀ ਹੈ, ਇਹੀ ਚੀਜ਼ ਇਹਨਾਂ ਨੇ ਇੱਥੇ ਲਿਖੀ ਹੈਗੀ, ਕਿਉਂਕਿ ਇਹ ਉੱਥੋਂ ਆ ਕੇ ਆਪਦੇ ਦੂਜੇ ਟੇਬਲ ਵਿੱਚ ਕੰਮ ਕਰ ਰਹੇਗੀ, ਤਾਂ ਕੀ ਬਣ ਗਈ ਇੱਕ ਫੋਰਨ ਕੀ ਬਣ ਗਈ। ਦੇਖੋ ਕਲਾਇੰਟ ਆਈ ਜਿਹੜਾ ਆਈ ਡੀ ਹੈ ਫੀਲਡ ਹੈ ਜਿਸਦਾ ਜ਼ਿਕਰ ਕੀਤਾ ਹੈ ਜੋ ਸੇਲ ਦੇ ਟੇਬਲ ਵਿੱਚ ਹੁੰਦਾ ਹੈ ਉਸਨੂੰ ਕੀ ਕਹਿੰਦੇ ਨੇ ਫੋਰਨ ਕੀ ਕਹਿੰਦੇ ਨੇ। ਇਸ ਕਰਕੇ ਫੋਰਨ ਕੀ ਇੱਕ ਕੋਲਮ ਨੂੰ ਪਹਿਚਾਣਦੀ ਹੈ ਜਾਂ ਟੇਬਲ ਵਿੱਚ ਕੋਲਮਾਂ ਦੇ ਸੈਟ ਨੂੰ ਦੂਜੇ ਸੈਟਾਂ ਦਾ ਕੀ ਦਿੰਦਾ ਹਵਾਲਾ ਦਿੰਦੀ ਹੈ। ਦੋ ਸੈਟਾਂ ਦਾ ਪੁੱਤ ਹਵਾਲਾ ਦਿੱਤਾ ਇਹਨੇ, ਦੇਖੋ ਇੱਕ ਆਈ ਡੀ ਕਲਾਇੰਟ ਆਈ ਡੀ ਦਾ ਇੱਥੇ ਹਵਾਲਾ ਹੋ ਰਿਹਾ, ਇਹੀ ਹਵਾਲਾ ਕੀ ਹੈ ਇੱਥੇ ਜਾ ਰਿਹਾ ਉਹਦਾ ਦੂਜੇ ਸੈਟਾਂ ਦੇ ਵਿੱਚ, ਠੀਕ ਹੈ। ਇੱਕ ਫੀਲਡ ਦਾ ਹਵਾਲਾ ਕੀ ਹੈ ਦੂਜੇ ਜਿਹੜੇ ਟੇਬਲਾਂ ਦੇ ਵਿੱਚ ਜਾ ਕੇ ਆਪਾਂ ਦਈਏ, ਠੀਕ ਹੈ, ਉੱਥੇ ਕੀ ਕਰਦੀ ਇਹ ਕੰਮ ਕਰਦੀ, ਇਸ ਨੂੰ ਕਰਕੇ ਇਹਨੂੰ ਕੀ ਬੋਲਦੇ ਆਪਾਂ ਫੋਰਨ ਕੀ ਕਰਦੇ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਹੈਗਾ ਆਪਾਂ ਫੋਰਨਰ ਕਹਿ ਦਿੰਦੇ ਹਾਂ ਅਬਰੋਡ ਗਿਆ ਮੁੰਡਾ, ਠੀਕ ਹੈ, ਉਹ ਕੀ ਆ ਪਹਿਲਾਂ ਇੱਥੇ ਪਹਿਲਾਂ ਸਿਟੀਜਨ ਕਿੱਥੋਂ ਹੁੰਦਾ ਪੁੱਤਰ, ਉਹ ਇੰਡੀਆ ਦਾ ਹੁੰਦਾ ਨਾ, ਉਹੀ ਜਦੋਂ ਉੱਥੇ ਰੀਪ੍ਰਜੈਂਟ ਕਰਦਾ ਜਾ ਕੇ ਉਹ, ਤਾਂ ਉਹ ਕੀ ਬਣ ਜਾਂਦਾ ਆਪਣਾ ਫੋਰਨਰ ਬਣ ਜਾਂਦਾ।
ਤਾਂ ਇੱਕ ਪਾਸੇ ਦਾ ਸੰਬੰਧ ਹਮੇਸ਼ਾ ਪੇਰੈਂਟ ਹੁੰਦਾ ਗਾ। ਮੰਨ ਲਓ ਤੁਹਾਡਾ ਜੰਮੇ ਤੁਸੀਂ ਸਿਟੀਜ਼ਨ ਕਿੱਥੇ ਹੋ ਪਹਿਲਾਂ ਇੰਡੀਅਨ ਦੇ ਵਿੱਚ ਆ, ਤਾਂ ਉਸ ਤੋਂ ਬਾਅਦ ਕਿ ਚਾਈਲਡ ਕਿਤੇ ਆਪਾਂ ਕਹਿੰਦੇ ਕੋਈ ਉੱਥੋਂ ਦੇ ਬਣ ਕੇ ਵਸਨੀਕ ਬਣ ਜਾਂਦੇ ਆਪਾਂ ਪਰਮਾਨੈਂਟ, ਫਿਰ ਉੱਥੇ ਆਪਣੀ ਸਿਟੀਜ਼ਨ ਬਣ ਜਾਂਦੀ ਹੈ। ਜਿਵੇਂ ਰੂਟ ਨੋਡ ਹੁੰਦੇ ਨੇ, ਰੂਟ ਤੋਂ ਅੱਗੇ ਚਾਈਲਡ ਨੋਡ ਹੁੰਦੇ ਨੇਗੇ, ਠੀਕ ਹੈ ਜੀ। ਰੂਟ ਨੋਡ ਦਾ ਮਤਲਬ ਜਿਵੇਂ ਤੁਹਾਡੇ ਪੇਰੈਂਟਸ ਦੇ ਅੱਗੇ ਤੁਸੀਂ ਚਾਈਲਡ ਨੋਡ ਆ ਗਏ ਜੀ, ਦੋ ਤਿੰਨ ਇੱਕੋ, ਠੀਕ ਹੈ। ਕਹਿੰਦੇ ਤੁਹਾਡਾ ਪੇਰੈਂਟ ਕੀ ਹੈ, ਇੱਕ ਹੋਊਗਾ, ਬਟ ਚਾਈਲਡ ਕੀ ਹੋ ਸਕਦੇ ਨੇ, ਮੈਨੀ ਹੋ ਸਕਦੇ, ਠੀਕ ਹੈ। ਇਹ ਆਪਾਂ ਨੂੰ ਪਤਾ ਹੀ ਹੈ, ਪੇਰੈਂਟ ਜਿਹੜਾ ਰੂਟ ਨੋਡ ਕੀ ਹੈ ਇੱਕ ਹੋਊਗਾ, ਚਾਈਲਡ ਕੀ ਨੇ ਜੀ ਬਹੁਤ ਹੋ ਸਕਦੇ ਨੇ। ਫੋਰ ਐਗਜਾਮਪਲ ਮੰਨ ਲਓ ਆਪਾਂ ਫਲੋ ਚਾਰਟ ਬਣਾਈਏ, ਜੇ ਤੁਹਾਨੂੰ ਦਿਖਾਈਏ, ਜਿਵੇਂ ਆਪਣੇ ਕੋਲ ਆ ਦੇਖੋ, ਤੁਹਾਨੂੰ ਦਿਖ ਰਿਹਾ ਹੋਊਗਾ ਮਾੜਾ ਮੋਟਾ, ਮੇ ਬੀ ਏ ਹੈ, ਏ ਕੀ ਇੱਕ ਰੂਟ ਨੋਡ ਹੈਗਾ, ਜਿਹਤੋਂ ਚਾਈਲਡ ਨੋਡ ਕੀ ਨੇ ਬੀ ਹੈ, ਸੀ ਹੈ। ਮੰਨ ਲਓ ਇੱਕ ਫਾਦਰ ਹੈ, ਠੀਕ ਨੇ, ਉਹਦੇ ਅੱਗੇ ਦੋ ਬੱਚੇ ਨੇ, ਅੱਗੇ ਉਹਦੇ ਬੱਚੇ ਦੇ ਅੱਗੇ ਜਿਵੇਂ ਅੱਗੇ ਫਿਰ ਬੱਚੇ ਨੇ ਚਾਈਲਡ ਨੋਡ ਨੇ, ਉਹਦੇ ਅੱਗੇ ਫਿਰ ਬੱਚੇ ਨੇ, ਜਿਵੇਂ ਕਹਿੰਦਾ ਇਹਦਾ ਬੇਟਾ, ਫਿਰ ਇਹਦਾ ਕੀ ਬਣ ਜਾਂਦਾ, ਗ੍ਰੈਂਡ ਫਾਦਰ ਬਣ ਗਿਆ ਆਹ ਏ, ਠੀਕ ਹੈ। ਅੱਗੇ ਫਿਰ ਪੜਦਾਦਾ, ਦਾਦਾ, ਇਸ ਤਰ੍ਹਾਂ ਆਪਾਂ ਕੀ ਕਰਦੇ ਨੇ ਨੋਡ, ਇਹ ਟ੍ਰੀ ਹੁੰਦਾ ਸਟਰਕਚਰ, ਠੀਕ ਹੈ। ਇਸ ਤਰ੍ਹਾਂ ਆਪਾਂ ਕੀ ਬੋਲਦੇ ਇਹਨੂੰ, ਪੇਰੈਂਟ ਨੋਡ ਬੋਲ ਦਿੰਦੇ ਹਾਂ ਜਾਂ ਚਾਈਲਡ ਨੋਡ, ਠੀਕ ਹੈ। ਇਸ ਨੂੰ ਯਾਦ ਰੱਖਣ ਦਾ ਦੂਜਾ ਪੁਆਇੰਟ ਇਹ ਹੈ ਕਿ ਆਖਰੀ ਯੂਜ਼ਰ ਕੋਲ ਕਦੇ ਵੀ ਡਾਟਾਬੇਸ ਵਰਤਣ ਲਈ ਸਿੱਧੀ ਪਹੁੰਚ ਨਹੀਂ ਹੁੰਦੀ। ਮੰਨ ਲਓ ਹੁਣ ਇਹਦੇ ਕੋਲ ਸਿੱਧੀ ਪਹੁੰਚ ਤਾਂ ਹੈ ਨਹੀਂ ਸੀ, ਦੇਖੋ ਇਸ ਕੋਲ ਸਿੱਧੀ ਪਹੁੰਚ ਤਾਂ ਹੈ ਨਹੀਂ ਸੀ, ਇਹਨੇ ਇਹਦੀ ਕੀ ਇੱਕ ਆਈ ਡੀ ਪ੍ਰਾਇਮਰੀ ਕੀ ਲੈ ਕੇ ਕੀ ਇਹਨੂੰ ਹਵਾਲਾ ਦਿੱਤਾ, ਠੀਕ ਹੈ। ਡਾਇਰੈਕਟ ਤਾਂ ਹੈ ਨਹੀਂ ਸੀ, ਇਸ ਕਰਕੇ ਕਿ ਇਹਨੇ ਆਪਦੀ ਪ੍ਰਾਇਮਰੀ ਕੀ ਦੇ ਕੇ ਇੱਥੇ ਜਾ ਕੇ ਕਿਤੇ ਨੂੰ ਫੋਰਨ ਕੀ ਬਣਾਇਆ, ਤੇ ਉਹ ਸਿਰਫ ਉਹੀ ਵੇਖ ਸਕਦੇ ਨੇ ਜਿਸ ਦੀ ਤੁਸੀਂ ਵੇਖਣ ਦੀ ਆਗਿਆ ਦਿੰਦੇ ਹੋ, ਸਿਰਫ ਉਹੀ ਆਪਸ਼ਨ ਨੂੰ ਚੁਣ ਸਕਦੇ ਨੇ ਜੋ ਤੁਸੀਂ ਉਹਨਾਂ ਨੂੰ ਦਿੰਦੇ ਹੋ, ਠੀਕ ਹੈ। ਵੱਖ ਵੱਖ ਆਪਾਂ ਸਰ ਆਪਾਂ ਸਕਿਉਰਟੀਜ਼ ਲਗਾ ਸਕਦੇ, ਪਰਮਿਸ਼ਨ ਦੇ ਸਕਦੇ ਹਾਂਗੇ, ਠੀਕ ਹੈ, ਕਿ ਕਿਹੜੀ ਕਿਹੜੀ ਆਪਾਂ ਸਿਲੈਕਟ ਕਰਨਾ ਹੈ। ਇਹ ਸੀ ਤੁਹਾਡਾ ਅੱਜ ਦਾ ਜਿਹੜਾ ਸੈਸ਼ਨ ਸੀ, ਤੁਹਾਡਾ ਡਾਟਾ ਸਟੋਰੇਜ 'ਤੇ ਸੀ, ਠੀਕ ਹੈ ਜੀ। ਕਿਸ ਤਰ੍ਹਾਂ ਆਪਾਂ ਜਿਹੜਾ ਡਾਟਾ